ਖੜੀ ਸੀ ਉੱਥੋਂ ਹੁਣ ਸਟਾਰਟ ਹੋਈ। ਸੰਤ ਬਾਬਾ ਆਤਰ ਸਿੰਘ ਜੀ ਮਸਤਵਾਣ ਵਾਲੇ ਕੋਲੇ ਦੋ ਸਿੰਘ ਕਹਿੰਦੇ ਮਹਾਰਾਜ ਇੱਕ ਗੱਲ ਦੱਸੋ ਆਹ ਅਵਸਥਾ ਕੀ ਹੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿੰਦ ਨਹੀਂ ਕੋਈ। ਸੰਤ ਕਹਿੰਦੇ ਐਂ ਕਰੋ ਅੱਖਾਂ ਬੰਦ ਕਰੋ। ਕਰ ਲਈਆਂ ਜੀ। ਕਹਿੰਦੇ ਹੁਣ ਇਹ ਪੰਕਤੀਆਂ ਪੜੋ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿੰਦ ਨਹੀਂ ਕੋਈ। ਖੋਲੋ ਜਾਂ ਖੋਲੀਆਂ ਤਾਂ ਪ੍ਰਕਾਸ਼ ਚਾਰੇ ਪਾਸੇ ਬ੍ਰਹਿਮੰਡਾਂ ਤੱਕ। ਕਹਿੰਦੇ ਮਹਾਰਾਜ ਇਹ ਕੀ ਹੋ ਗਿਆ, ਅਸੀਂ ਤਾਂ ਕੋਈ ਕਮਾਈ ਵੀ ਨਹੀਂ ਕੀਤੀ। ਕਹਿੰਦੇ ਪਿਛਲੇ ਜਨਮ ਵਿੱਚ ਇੱਥੇ ਇੱਕ ਖੜ ਗਏ ਸੀ, ਜਦ ਐਨ ਪ੍ਰਕਾਸ਼ ਹੋਣ ਤੇ ਆਇਆ, ਜਦ ਹੰਕਾਰ ਹੋ ਗਿਆ, ਫਿਰ ਇੱਕ ਤਾਈਓਂ ਹੁਣ ਜਨਮ ਹੋਰ ਦਿੱਤਾ ਵੀ ਹੰਕਾਰ ਹੋ ਗਿਆ। ਮੇਰੇ ਨਾਲ ਦੇ ਸਾਥੀ ਭਾਈ ਦਲਵੀਰ ਸਿੰਘ ਜੀ ਅਭਿਆਸੀ ਪੰਜੋਖਰਾ ਸਾਹਿਬ ਦੀ ਗੱਲ, ਪੰਜੋਖਰਾ ਸਾਹਿਬ ਜਥਾ ਉੱਥੇ ਸਾਡਾ ਮਹੀਨਾ ਠਹਿਰਦਾ ਹੁੰਦਾ ਸੀ। ਥਾਂ ਥਾਂ ਮੰਜੇ ਪਏ ਹੁੰਦੇ, ਸੌਂ ਜਾਣਾ। ਤੜਕੇ ਜਦੋਂ ਮੈਂ ਮਿਲਿਆ ਉਹਨੂੰ ਕਥਾ ਤੋਂ ਬਾਅਦ, ਕਹਿੰਦਾ ਆ ਖੇਤਾਂ ਨੂੰ ਚੱਲਦੇ ਆ। ਮੈਂ ਚੱਲ, ਮੈਂ ਜਦੋਂ ਮੂੰਹ ਵੱਲ ਦੇਖਿਆ ਮੈਂ ਕਿਹਾ ਰੋ ਕੇ ਹਟਿਆ। ਕਹਿੰਦਾ ਹਾਂ ਬਸ ਰੋਣ ਜਿਹਾ ਆ ਗਿਆ। ਮੈਂ ਕੀ ਹੋਇਆ? ਨਹੀਂ ਬਸ ਕੋਈ ਗੱਲ ਦੀ, ਮੈਂ ਦੱਸਤਾ ਦੇ ਹੁਣ, ਫਿਰ ਬਾਅਦ ਚ ਵੀ ਪੁੱਛੂੰਗਾ ਹੀ ਤੈਨੂੰ। ਕਹਿੰਦਾ ਰਾਤ ਐ ਪਿਆ ਸੀ ਮੰਜੇ ਤੇ, 2 ਵਜੇ ਪਾਠ ਕਰਦਾ ਜਾਗਦਾ ਹੀ ਸੀ। ਕਹਿੰਦੇ ਪਹਿਲਾਂ ਤਾਂ ਢੋਲਕੀਆਂ ਛੈਣੇ ਜੇ ਬਹੁਤ ਸੁਣੇ, ਕੀਰਤਨ ਕਰਦੀ ਸੰਗਤ ਖਾਸ ਹੀ ਆ ਗਈ। ਕਹਿੰਦਾ ਫਿਰ ਪ੍ਰਕਾਸ਼ ਹੋ ਗਿਆ। ਕਹਿੰਦਾ ਮੈਂ ਆਖਿਆ ਲੈ ਵੀ ਹੁਣ 8ਵੇਂ ਪਾਤਸ਼ਾਹ ਦਰਸ਼ਨ ਹੋਣਗੇ। ਉਦੋਂ ਸੰਤ ਕਰਤਾਰ ਸਿੰਘ ਦੀ ਗੱਲ ਹੈ, ਇਹ 75-76 ਦੀ ਗੱਲ ਹੋਣੀ ਹੈ। ਉਦੋਂ ਸੰਤ ਜਰਨੈਲ ਸੋਹਣੀ ਵਿਦਿਆਰਥੀ ਹੁੰਦੇ ਸੀ ਸਾਡੇ ਨਾਲ ਅਭਿਆਸ, ਉਹ ਸਾਨੂੰ ਕਰਾਉਂਦੇ ਹੁੰਦੇ ਸੀ ਮਾੜਾ ਮੋਟਾ ਧੱਕ ਤਕਈਆ ਜਿਹਾ ਕਰਕੇ, ਉੱਠ ਜਾਓ ਪਾਠ ਕਰ ਲਓ ਤੁਸੀਂ। ਕਹਿੰਦਾ ਮੇਰੇ ਮਨ 'ਚ ਪਤਾ ਕੀ ਆ, ਲੈ ਵੀ ਮੈਂ ਵੀ ਜਰਨੈਲ ਸਿੰਘ ਦੇ ਬਰਾਬਰ ਪਹੁੰਚ ਗਿਆ ਹੁਣ। ਕਹਿੰਦਾ ਪ੍ਰਕਾਸ਼ ਜਦੇ ਹੀ ਬੰਦ ਹੋ ਗਿਆ। ਕਹਿੰਦਾ ਮੈਂ ਇੰਨਾ ਪਛਤਾਇਆ, ਮੈਂ ਹਾਲਾਂਕਿ ਮੈਂ ਤੋਂ ਜੂਨੀਅਰ ਹਾਂ, ਮੈਂ ਸੀਨੀਅਰ ਨੂੰ ਤਾੜ ਦਿੰਦਾ ਸਾਰਿਆਂ ਨੂੰ, ਕਿਉਂਕਿ ਮੈਂ ਪਿਛਲੇ ਜਨਮ 'ਚ ਸੀਨੀਅਰ ਰਿਹਾ ਕਾਫੀ, ਹੁਣ ਮੇਰੀ ਡਿਊਟੀ ਕਥਾ 'ਤੇ ਹੋਣ ਕਰਕੇ ਜੂਨੀਅਰ ਹਾਂ ਮੈਂ। ਮੈਂ ਕਿਹਾ ਤੂੰ ਪਹਿਲਾਂ ਐਂ ਦੱਸ, ਤੂੰ ਇਹ ਮਨ ਦੇ ਅੰਦਰ ਲਿਆਂਦਾ ਹੀ ਕਿਵੇਂ ਵੀ ਭਾਈ ਜਰਨੈਲ ਸਿੰਘ ਨਾਲ ਤੂੰ ਅੱਗੇ ਨਾ ਗਿਆ? ਕੱਲ੍ਹ ਨਾ ਤੂੰ ਬੰਦਾ ਯਾਰ ਛੋਕਰਾ, ਤੂੰ ਹੁਣ ਬਾੜ ਜੇ ਪ੍ਰਕਾਸ਼ ਹੋਣ ਲੱਗਿਆ, ਉਦੋਂ ਕੁਦਰਤੀ ਸੰਤ ਤੁਰੇ ਆਉਣ ਪਾਠ ਕਰਦੇ। ਕਹਿੰਦੇ ਕੀ ਗੱਲਾਂ ਕਰਦੇ? ਮੈਂ ਕਿਹਾ ਆਹ ਤੁਹਾਡੇ ਬਾਰੇ ਸੋਚਦਾ ਵੀ ਮੈਂ ਜਰਨੈਲ ਸਿੰਘ ਤੋਂ ਗਾਹਾਂ ਲੰਘਿਆ। ਸੰਤ ਹੱਸ ਪਏ, ਕਹਿੰਦੇ ਤਾਈਆਂ ਤਾਂ ਡਿੱਗਿਆ। ਟਿਕ ਨਹੀਂ ਹੁੰਦਾ ਓਏ, ਰਾਤ ਤੈਨੂੰ ਦਰਸ਼ਨ ਕਰਾਉਣ ਲੱਗੇ ਸੀ ਅਸੀਂ, ਉਹ ਕਰਾਉਣ ਉਹ ਲੱਗੇ ਸੀ। ਕਹਿੰਦੇ ਰਾਤ ਮੈਂ ਕਿਹਾ ਚੱਲ ਇਹਦੀ ਅਰਦਾਸ ਕਰਦੀ ਹੈ ਵੀ ਬੜਾ 101 ਜਪਜੀ ਸਾਹਿਬ ਕਰਦਾ ਵੀ ਦਰਸ਼ਨ 8ਵੇਂ ਪਾਤਸ਼ਾਹ ਦੇ ਹੋ ਜਾਣ, ਸਿੰਘ ਤਰਜੂਗਾ। ਮੈਂ ਕਿਹਾ ਦੇਖ ਲੈ, ਉਹ ਤੈਨੂੰ ਦਰਸ਼ਨ ਕਰਾਉਂਦੇ ਆ, ਤੂੰ ਕਹਿੰਦਾ ਮੈਂ ਜਰਨੈਲ ਸਿੰਘ ਤੋਂ ਗਾਹਾਂ ਲੰਘ ਗਿਆ। ਸਾਧ ਸੰਗਤ ਕਈਆਂ ਨੂੰ ਐਂ ਹੰਕਾਰ ਹੋ ਕੇ ਮਾਰੇ ਜਾਂਦੇ ਆ। ਕਰੀਏ ਵੀ ਕੀ, ਭਾਂਡੇ ਤੁਹਾਡੇ ਛੋਟੇ ਬਾਹਲੇ ਆ, ਨਿੱਕੀ ਨੇ ਹਾਲੇ ਚਮਚਾ ਵੀ ਵੱਡਾ ਹੁੰਦਾ, ਪਰ ਜਿਹੜੇ ਤੁਹਾਡੇ ਭਾਂਡੇ ਤਾਂ ਨਿੱਕੀ ਚਮਚੀ ਜੀ ਵਾਂਗੂ ਹੀ ਆ, ਬਸ ਮਾੜੀ ਜੀ ਚੀਜ਼ ਪਈ ਨਹੀਂ ਤੇ ਐਂ ਡੁੱਲ ਡੁੱਲ ਜਾਂਦੇ ਤੁਸੀਂ। ਰੋਜ਼ ਭਾਈ ਜੀ ਗੁਰਦੁਆਰੇ ਸਾਹਿਬ ਸੁਖਮਨੀ ਸਾਹਿਬ 5 ਬਾਣੀਆਂ ਕਰਦੇ, ਉਹਨੂੰ ਤਾਂ ਕਹਿੰਦੇ ਭਾਈ ਜੀ ਹੈ। ਆਪ ਜੇ ਕਿਤੇ ਇੱਕ ਦਿਨ ਸੁਖਮਨੀ ਸਾਹਿਬ ਕਰ ਲੈਣ, ਚੌੜੇ ਹੋ ਕੇ ਤੁਰਨਗੇ। ਅੱਜ ਸੁਖਮਨੀ ਸਾਹਿਬ ਕੀਤਾ, ਉਹ ਜਿਹੜਾ ਇੰਨੇ ਰੋਜ਼ ਕਰਦਾ, ਉਹ ਜੇ ਇੰਨੇ ਪਾਠ ਕਰਨ ਵਾਲੇ ਹੈ। ਆਪ ਜੇ ਕਿਤੇ 5 ਜਪਜੀ ਸਾਹਿਬ ਕਰ ਲੈਣਗੇ, ਅਸਮਾਨ ਨੂੰ ਟਾਕੀਆਂ ਲਾਉਂਦੇ ਹੋ, ਉਹ 150-150 ਜਪਜੀ ਸਾਹਿਬ ਕਰਨ ਵਾਲੇ ਬੈਠੇ ਆ।